का खालसा श्री वाहिगुरू जी की फतेह। मैं जो बाजार ढाया गया जो क्यों ढाया गया, 33 फुट चौड़ा बाजार सी ते दोनों पासे ਦਾ 11 फुट नाल दुकानां ढा के इनू ਵਧਾਇਆ गया कि दुकानां वाले अगे दुकानां ਵਧਾਉਂਦੇ आ ਤੇ ਇਹਨਾਂ ਨੂੰ 11 फुट ਜਿਹੜਾ ਥਾਂ ਵਾ ਵਰਤਣ ਵਾਸਤੇ ਗੱਡੀਆਂ ਖਲੋਣ ਨਹੀਂ, ਸਕੂਟਰ ਮੋਟਰਸਾਈਕਲ ਖਲੋਣ ਵਾਸਤੇ ਇਹ ਢਾ ਦਿੱਤਾ ਗਿਆ। ਜਦੋਂ ਕਿ ਇਹ ਜੋ ਕੁਝ ਅੱਜ ਹੋ ਰਿਹਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ, ਭਾਵੇਂ ਕਿਸੇ ਤੋੜ ਦੇ ਹੁਕਮ ਦੇ ਕੀਤਾ ਜਾ ਰਿਹਾ, ਇਹਦੇ ਵਿੱਚ ਪੰਜਾਬ ਸਰਕਾਰ ਨੂੰ ਚਾਹੀਦਾ ਕੋਈ ਇਹੋ ਜਿਹਾ ਕਾਨੂੰਨ ਬਣਾਵੇ ਜਿਹਦੇ ਨਾਲ ਇਹ ਬਾਜ਼ਾਰਾਂ ਦੇ ਵਿੱਚ ਵੱਸਦੇ ਦੁਕਾਨਦਾਰਾਂ ਨੂੰ ਸਹੂਲਤ ਹੋਵੇ। ਉਸ ਕਾਨੂੰਨ ਦੇ ਮੱਦੇਨਜ਼ਰ ਇਹਨਾਂ ਦੀ ਰੱਖਿਆ ਕੀਤੀ ਜਾਵੇ। ਜੇ ਇਹ 55 ਫੁੱਟ ਚੌੜਾ ਬਾਜ਼ਾਰ ਕਰਕੇ ਗੁਰਦੁਆਰਾ ਸਾਹਿਬ ਨੂੰ ਜਾਂਦੀ ਸੰਗਤ ਦੀ ਗੱਡੀ ਨਹੀਂ ਇੱਥੇ ਖਲੋ ਸਕਦੀ, ਇਹ ਦੁਕਾਨ ਅੱਗੇ ਕੋਈ ਆਪਣਾ ਸਮਾਨ ਨਹੀਂ ਰੱਖ ਸਕਦਾ, ਭਾਵੇਂ ਕਿ ਉਹਦੀ ਲਿਮਟ ਹੋਣੀ ਚਾਹੀਦੀ ਆ। ਹਾਈ ਕੋਰਟ ਵਿੱਚ ਸਾਰੇ ਦੁਕਾਨਦਾਰਾਂ ਨੂੰ ਜਿਹੜੇ ਚੀਫ ਜਸਟਿਸ ਪੰਜਾਬ ਆ ਉਹਨਾਂ ਗਾੜੀ ਜਾ ਕੇ ਫਰਿਆਦ ਰੱਖਣੀ ਚਾਹੀਦੀ ਆ ਕਿ ਸਾਡੇ ਲੋਕਾਂ ਦੇ ਉੱਤੇ ਮਤਲਬ ਤਰਸ ਕਰੋ, ਵਿਚਾਰ ਕਰੋ ਵੀ ਇਹ ਜਿਹੜਾ ਇੰਨੀ ਜ਼ਿਆਦਾ ਸਖਤੀ ਇਹਦੇ ਨਾਲ ਗੱਲ ਬਣਨੀ ਨਹੀਂ, ਕੋਈ ਗੁਜ਼ਾਰਾ ਹੀ ਨਹੀਂ ਹੋਣਾ। ਇਹ ਦੋਸਤਾਂ ਅੱਜ ਚੱਕਰ ਮਾਰ ਕੇ ਵੇਖ ਲਓ, ਛੱਪਰੇ ਲੱਗੇ ਹੁੰਦੇ ਆ, ਸਪੋਰਟ ਹੁੰਦੀ ਆ ਵੀ ਬਾਰਿਸ਼ ਹੋਵੇ ਧੁੱਪ ਹੋਵੇ ਉਹ ਤੋਂ ਬਚਾਅ ਹੋਵੇ। ਤੇ ਇਹ ਤੇ ਇਦਾਂ ਹੋ ਗਿਆ ਜਿੱਦਾਂ ਕਲਿੰਗਾਂ ਦਾ ਯੁੱਧ ਆ ਵੀ ਰਹਿਣੀ ਕੁਝ ਨਹੀਂ ਦੇਣਾ। ਇਸ ਬਾਜ਼ਾਰ ਦਾ ਬੇੜਾ ਗਰਕ ਕਿੰਨੀ ਵਾਰੀ ਹੋਇਆ ਜਦੋਂ ਬਾਜ਼ਾਰ ਢਾਇਆ ਗਿਆ, ਕਰੋਨਾ ਵੇਲੇ, ਅੱਤਵਾਦ ਵੇਲੇ। ਇਹ ਗੁਰੂ ਘਰ ਦਾ ਬਾਜ਼ਾਰ ਤੇ ਸਾਰਾ ਗ੍ਰਹਿਣ ਇੱਥੇ ਹੀ ਲੱਗਿਆ। ਸੋ ਸਰਕਾਰ ਗਾੜੀ ਹੱਥ ਜੋੜ ਕੇ ਬੇਨਤੀ ਆ, ਇਹਦਾ ਇੱਕੋ ਹੀ ਹੱਲ ਵਾ ਕਿ ਸਰਕਾਰ, ਪੰਜਾਬ ਸਰਕਾਰ ਆਪਣੇ ਲੈਵਲ ਤੇ ਕੋਈ ਕਾਨੂੰਨ ਬਣਾਵੇ ਜਿਹਦੇ ਨਾਲ ਦੁਕਾਨਦਾਰਾਂ ਨੂੰ ਸਹੂਲਤ ਮਿਲੇ। ਸੋ ਮੇਰੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਕਿ ਬੜੇ ਡਟ ਕੇ ਕੰਮ ਕਰ ਰਹੇ ਆ ਤੇ ਇਹ ਵੀ ਕੰਮ ਡਟ ਕੇ ਕਰ ਦੇਣ ਤਾਂ ਜੋ ਇਸ ਗੱਲ ਵਿੱਚ ਇਹਨਾਂ ਦੁਕਾਨਦਾਰਾਂ ਨੂੰ ਸਹੂਲਤ ਮਿਲ ਸਕੇ। ਧੰਨਵਾਦ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ